गुड मॉर्निंग स्टूडेंट्स, अज आपां टॉपिक डिस्कस करन जा रहे हैं जिसका नाम है पावर एंड एक्सपोनेंट्स। पावर एंड एक्सपोनेंट्स जिसनों असी पंजाबी दे विच घात अते घात अंक भी कहते हैं। तो लेट स्टार्ट विद द न्यू टॉपिक एंड दिस विल बी वेरी हेल्पफुल फॉर योर न्यू फॉर कवरिंग योर न्यू सिलेबस। इस दे विच तुसी देख ही रहे हो जो तुहानू स्क्रीन दे उत्ते दिखाई दे रहा है कि जो असी एक्सप्रैशन सत्तवीं क्लास दे विच भी पढ़ चुके हैं तुहानू इस दे विच दिखाई दे रहा है। सत्त दी घात चार मतलब कि एक बड़ा नंबर है, एक उसके उपर एक छोटा नंबर है। जो बड़ा नंबर तुहानू दिखाई दे रहा उसनू असी बेस बोलते हैं या असी उसनू आधार बोलते हैं। जो इस दे उपर छोटा नंबर तुहानू दिखाई दे रहा उसनू असी घात बोलते हैं या इस दी पावर बोलते हैं। ਤਾਂ ਇਸ ਨੂੰ ਅਸੀਂ ਐਕਸਪ੍ਰੈਸ ਕਰਨਾ ਸੱਤਵੀਂ ਕਲਾਸ 'ਚ ਪਹਿਲਾਂ ਹੀ ਆਲਰੇਡੀ ਸਿੱਖ ਚੁੱਕੇ ਹਾਂ ਕਿ ਇਸ ਨੂੰ ਅਸੀਂ ਜਿੰਨੀ ਪਾਵਰ ਹੋਏਗੀ ਉਨੀ ਵਾਰੀ ਅਸੀਂ ਬੇਸ ਨੂੰ ਮਲਟੀਪਲਾਈ ਕਰ ਦੇਵਾਂਗੇ। ਇੱਥੇ ਸੱਤ ਦੀ ਪਾਵਰ ਚਾਰ ਹੈ ਤਾਂ ਅਸੀਂ ਸੱਤ ਨੂੰ ਚਾਰ ਵਾਰੀ ਮਲਟੀਪਲਾਈ ਕਰ ਦੇਵਾਂਗੇ, ਗੁਣਾ ਕਰ ਦੇਵਾਂਗੇ, ਜਿਸ ਦਾ ਸਾਡੇ ਕੋਲ ਆਨਸਰ ਆਏਗਾ 2401। ਅਤੇ ਇਸ ਤੋਂ ਬਾਅਦ ਤੁਸੀਂ ਇਹ ਤਾਂ ਅਸੀਂ ਸੱਤਵੀਂ ਜਮਾਤ ਤੱਕ ਪੜ੍ਹ ਚੁੱਕੇ ਹਾਂ, ਬਟ ਹੁਣ ਅਸੀਂ ਇੱਕ ਕੁਛ ਨਵਾਂ ਟੋਪਿਕ ਡਿਸਕਸ ਕਰ ਰਹੇ ਹਾਂ ਜਿਸ ਦੇ ਵਿੱਚ ਤੁਹਾਡੇ ਕੋਲ ਸਿਲੇਬਸ ਦੇ ਅਕੋਰਡਿੰਗ ਹੈ ਨੈਗੇਟਿਵ ਐਕਸਪੋਨੈਂਟਸ। ਨੈਗੇਟਿਵ ਐਕਸਪੋਨੈਂਟਸ ਕਿਆ ਹੁੰਦੇ ਨੇ? ਜਿਸ ਦੇ ਵਿੱਚ ਸਾਡੇ ਕੋਲ ਪਾਵਰ ਜੋ ਹੈ ਉਹ ਮਾਈਨਸ ਦੇ ਵਿੱਚ ਹੁੰਦੀ ਹੈ। ਸੱਤ ਦੀ ਘਾਤ ਇੱਥੇ ਤੁਹਾਡੇ ਕੋਲ ਦਿੱਤੀ ਗਈ ਹੈ ਮਾਈਨਸ ਚਾਰ। ਤਾਂ ਇਸ ਤਰ੍ਹਾਂ ਦੇ ਜੋ ਨੰਬਰ ਹੁੰਦੇ ਆ ਇਹਨਾਂ ਨੂੰ ਅਸੀਂ ਜੋ ਸੋਲਵ ਕਰਨ ਦੇ ਲਈ ਪਹਿਲਾਂ ਅਸੀਂ ਇਸ ਦੀ ਪਾਵਰ ਨੂੰ ਪੋਜ਼ੀਟਿਵ ਬਣਾਵਾਂਗੇ, ਮਤਲਬ ਧਨਾਤਮਕ ਬਣਾਵਾਂਗੇ। ਇਹ ਜੋ ਪਾਵਰ ਨੂੰ ਅਸੀਂ ਧਨਾਤਮਕ ਬਣਾਉਣਾ ਹੈ ਉਸਦੇ ਲਈ ਅਸੀਂ ਇਸਦਾ ਰੈਸੀਪ੍ਰੋਕਲ ਲੈਂਦੇ ਹਾਂ, ਜੋ ਕਿ ਤੁਹਾਨੂੰ ਦਿਖਾਈ ਦੇ ਰਿਹਾ ਸਕਰੀਨ ਦੇ ਉੱਤੇ ਕਿ ਅਸੀਂ ਜਦੋਂ ਸੱਤ ਦੀ ਘਾਤ ਮਾਈਨਸ ਚਾਰ ਸੀ ਅਸੀਂ ਉਸਦਾ ਇਸਨੂੰ ਸੋਲਵ ਕਰਨ ਦੇ ਲਈ ਇਸਦਾ ਰੈਸੀਪ੍ਰੋਕਲ ਲੈ ਲਿਆ, ਮਤਲਬ ਅਸੀਂ ਇਸਨੂੰ 1/(1) ਕਰਕੇ ਲਿਖ ਲਵਾਂਗੇ, ਦੈਨ ਇਸਦੀ ਪਾਵਰ ਹੈ ਪੋਜ਼ੀਟਿਵ ਬਣ ਜਾਏਗੀ। ਤਾਂ ਇਹ ਤੁਹਾਨੂੰ ਕੁਛ ਉਸੇ ਤਰ੍ਹਾਂ ਦਾ ਨੰਬਰ ਦਿਖਾਈ ਦੇਣਾ ਸ਼ੁਰੂ ਹੋ ਗਿਆ ਜੋ ਕਿ ਅਸੀਂ ਪਹਿਲਾਂ ਇਸਨੂੰ ਸੋਲਵ ਕਰ ਚੁੱਕੇ ਹਾਂ, ਜਿੱਥੇ ਸਾਡੇ ਕੋਲ ਪਾਵਰ ਜੋ ਹੁੰਦੀ ਹੈ ਉਹ ਪੋਜ਼ੀਟਿਵ ਹੁੰਦੀ ਹੈ। ਤਾਂ ਅਸੀਂ ਇਸਨੂੰ ਉਵੇਂ ਹੀ ਸੋਲਵ ਕਰਾਂਗੇ, ਅਸੀਂ ਇਸਨੂੰ ਲਿਖਾਂਗੇ 1/7 ਦੀ ਪਾਵਰ ਚਾਰ ਹੈ ਤਾਂ ਅਸੀਂ ਇਸਨੂੰ ਸੱਤ ਨੂੰ ਚਾਰ ਵਾਰੀ ਲਿਖਾਂਗੇ, ਮਲਟੀਪਲਾਈ ਕਰਾਂਗੇ ਤਾਂ ਸਾਡੇ ਕੋਲ ਜੋ ਆਨਸਰ ਆਏਗਾ ਉਹ ਹੈ 1/2401। ਤਾਂ ਤੁਹਾਡੇ ਕੋਲ ਇਹੀ ਬੇਸਿਕ ਹੈ ਕਿ ਜਦੋਂ ਤੁਹਾਨੂੰ ਦਿੱਤਾ ਜਾਏਗਾ ਨੈਗੇਟਿਵ ਐਕਸਪੋਨੈਂਟ ਦੈਨ ਤੁਸੀਂ ਉਸਨੂੰ ਪਹਿਲਾਂ ਉਸਦੀ ਪਾਵਰ ਨੂੰ ਪੋਜ਼ੀਟਿਵ ਬਣਾਉਣਾ। ਪੋਜ਼ੀਟਿਵ ਬਣਾਉਣ ਦੇ ਲਈ ਅਸੀਂ ਉਸਦਾ ਰੈਸੀਪ੍ਰੋਕਲ ਲੈ ਲਵਾਂਗੇ ਜੋ ਕਿ ਤੁਹਾਨੂੰ ਇੱਥੇ ਦਿਖਾਈ ਦਿੱਤਾ ਹੈ। ਅਤੇ ਅਸੀਂ ਉਸਨੂੰ 1/7 ਲਿਖ ਲਿਆ। ਉਸ ਤੋਂ ਬਾਅਦ ਅਸੀਂ ਇਸਨੂੰ ਪਹਿਲਾਂ ਜਿਸ ਤਰ੍ਹਾਂ ਸੋਲਵ ਕਰਦੇ ਸੀ ਉਵੇਂ ਹੀ ਸੋਲਵ ਕਰਾਂਗੇ, 1/7 × 7 × 7 × 7 ਮਤਲਬ ਸੱਤ ਨੂੰ ਚਾਰ ਵਾਰੀ ਮਲਟੀਪਲਾਈ ਕਰ ਲਵਾਂਗੇ, ਦੈਨ ਸਾਡਾ ਰਿਜ਼ਲਟ ਆ ਜਾਏਗਾ 1/2401। ਤਾਂ ਇਸ ਤੋਂ ਬਾਅਦ ਅਸੀਂ ਆਪਣੀ ਸੈਕਿੰਡ ਐਗਜ਼ਾਮਪਲ ਦੇ ਉੱਤੇ ਚੱਲਦੇ ਹਾਂ ਜਿਸ ਦੇ ਵਿੱਚ ਤੁਹਾਨੂੰ ਦਿਖਾਈ ਦੇ ਰਿਹਾ ਕਿ 2 × -3 × 3 − 2। ਇਸ ਦੇ ਵਿੱਚ ਅਸੀਂ ਪਹਿਲਾਂ ਕੀ ਕਰਾਂਗੇ, ਦੋਨਾਂ ਦੀਆਂ ਘਾਤਾਂ ਨੂੰ ਪੋਜ਼ੀਟਿਵ ਬਣਾਵਾਂਗੇ। ਉਸਦੇ ਲਈ ਅਸੀਂ ਇੱਕ ਇਸਦਾ ਰੈਸੀਪ੍ਰੋਕਲ ਲੈ ਲਵਾਂਗੇ ਜੋ ਕਿ ਤੁਹਾਨੂੰ ਸਕਰੀਨ ਦੇ ਉੱਤੇ ਦਿਖਾਈ ਦੇ ਰਿਹਾ। ਅਸੀਂ ਇਸਨੂੰ ਲਿਖ ਲਵਾਂਗੇ 1/2 × 3 × 1/3 2, ਦੈਟ ਇਜ਼ 1/2³ ਮਲਟੀਪਲਾਈਡ ਬਾਈ 1/3² ਹੁਣ ਇਸਨੂੰ ਸੋਲਵ ਕਰਨਾ ਪਹਿਲਾਂ ਦੀ ਤਰ੍ਹਾਂ ਬਹੁਤ ਸੌਖਾ ਹੋ ਗਿਆ। ਇੱਥੇ ਸਾਡੇ ਕੋਲ ਘਾਤਾਂ ਨੇ ਜਿਹੜੀਆਂ ਪੋਜ਼ੀਟਿਵ ਹੋ ਗਈਆਂ, ਤਾਂ ਅਸੀਂ ਇਸਨੂੰ ਸੋਲਵ ਕਰਾਂਗੇ 1/2 × 2 × 2 ਮਲਟੀਪਲਾਈ 1/3 × 3। 2 ਨੂੰ 3 ਵਾਰੀ ਮਲਟੀਪਲਾਈ ਕਰਕੇ ਸਾਡੇ ਕੋਲ 8 ਆ ਜਾਏਗਾ, ਅਤੇ 3 ਨੂੰ 2 ਨੂੰ 2 ਵਾਰੀ ਅਸੀਂ ਜਦੋਂ ਮਲਟੀਪਲਾਈ ਕਰਦੇ ਹਾਂ ਸਾਡੇ ਕੋਲ 9 ਆ ਜਾਂਦਾ ਹੈ। ਤਾਂ ਇਸਨੂੰ ਅਸੀਂ ਫਰਦਰ ਮਲਟੀਪਲਾਈ ਕਰਾਂਗੇ ਤਾਂ ਸਾਡੇ ਕੋਲ ਆਨਸਰ ਆ ਜਾਏਗਾ 1/72। ਇਹ ਸਾਡਾ ਆਨਸਰ ਹੈ। ਤਾਂ ਹੋਪਫੁਲੀ ਤੁਹਾਨੂੰ ਇਹ ਸਮਝ ਆ ਹੀ ਚੁੱਕਿਆ ਹੋਏਗਾ ਕਿ ਜਦੋਂ ਸਾਡੇ ਕੋਲ ਨੈਗੇਟਿਵ ਪਾਵਰ ਹੁੰਦੀ ਹੈ ਤਾਂ ਉਸਨੂੰ ਅਸੀਂ ਸਭ ਤੋਂ ਪਹਿਲਾਂ ਪੋਜ਼ੀਟਿਵ ਪਾਵਰ 'ਚ ਕਨਵਰਟ ਕਰਦੇ ਹਾਂ। ਪੋਜ਼ੀਟਿਵ ਪਾਵਰ ਦੇ ਵਿੱਚ ਕਨਵਰਟ ਕਰਨ ਤੋਂ ਬਾਅਦ ਸਾਡਾ ਕੁਸ਼ਚਨ ਪਹਿਲਾਂ ਦੀ ਤਰ੍ਹਾਂ ਹੀ ਹੋ ਜਾਂਦਾ ਹੈ, ਜਿਵੇਂ ਕਿ ਤੁਸੀਂ ਆਲਰੇਡੀ 7th ਕਲਾਸ ਦੇ ਵਿੱਚ ਪੜ੍ਹ ਚੁੱਕੇ ਹੋ ਕਿ ਜਿੰਨੀ ਪਾਵਰ ਹੈ ਉਨੀ ਵਾਰੀ ਅਸੀਂ ਬੇਸ ਨੂੰ ਮਲਟੀਪਲਾਈ ਕਰ ਦੇਵਾਂਗੇ। ਅਤੇ ਇਸ ਤੋਂ ਬਾਅਦ
ਅਸੀਂ ਫਰਦਰ ਉਸਨੂੰ ਸੋਲਵ ਕਰਾਂਗੇ। ਠੀਕ ਹੈ ਸਟੂਡੈਂਟਸ, ਹੁਣ ਅਸੀਂ ਇਸ ਤੋਂ ਬਾਅਦ ਸਾਡਾ ਨੈਕਸਟ ਟੋਪਿਕ ਜੋ ਆ ਰਿਹਾ ਦੈਟ ਇਜ਼ ਲਾਜ਼ ਆਫ ਐਕਸਪੋਨੈਂਟਸ, ਮਤਲਬ ਇਹਨਾਂ ਘਾ ਐਕਸਪੋਨੈਂਟਸ ਦੇ ਕਿਹੜੇ ਕਿਹੜੇ ਗੁਣ ਨੇ, ਪ੍ਰੋਪਰਟੀਜ਼ ਕਿਹੜੀਆਂ ਨੇ, ਇਹ ਵੀ ਅਸੀਂ ਆਲਰੇਡੀ 7th ਸਟੈਂਡਰਡ ਦੇ ਵਿੱਚ ਡਿਸਕਸ ਕੀਤੀਆਂ ਹੋਈਆਂ ਨੇ। ਬਟ ਹੁਣ ਅਸੀਂ ਉਹੀ ਪ੍ਰੋਪਰਟੀਜ਼ ਨੂੰ ਵਿਦ ਨੈਗੇਟਿਵ ਐਕਸਪੋਨੈਂਟਸ ਕਿਸ ਤਰ੍ਹਾਂ ਅੱਗੇ ਸੋਲਵ ਕਰਨਾ ਉਹ ਅਸੀਂ ਸਿੱਖਾਂਗੇ ਅੱਜ। ਤਾਂ ਸਾਡੇ ਕੋਲ ਜੋ ਪਹਿਲੀ ਪ੍ਰੋਪਰਟੀ ਹੈ ਉਹ ਹੈ a^m ਮਲਟੀਪਲਾਈਡ ਬਾਈ a^n ਇਜ਼ ਇਕੁਅਲ ਟੂ a^m ਪਲੱਸ n। ਇੱਥੇ ਤੁਹਾਨੂੰ ਦਿਖਾਈ ਦੇ ਰਿਹਾ ਸਕਰੀਨ ਦੇ ਉੱਤੇ ਕਿ ਜੋ ਆਪਣੇ ਕੋਲ ਬੇਸ ਹੈ ਉਹ ਸੇਮ ਹੈ ਅਤੇ ਵਿਚਕਾਰ ਦੋਨਾਂ ਦੇ ਮਲਟੀਪਲਾਈ ਦਾ ਸਾਈਨ ਹੈ। ਜਦੋਂ ਦੋ ਨੰਬਰਸ ਦਾ ਬੇਸ ਸੇਮ ਹੋ ਜਾਂਦਾ ਦੈਨ ਅਤੇ ਮਲਟੀਪਲਾਈ ਦਾ ਸਾਈਨ ਹੁੰਦਾ ਤਾਂ ਅਸੀਂ ਉਸ ਨੰਬਰ ਨੂੰ ਇੱਕ ਵਾਰੀ ਲਿਖਦੇ ਹਾਂ ਅਤੇ ਉਹਨਾਂ ਦੀਆਂ ਪਾਵਰਸ ਨੂੰ ਐਡ ਕਰ ਦਿੰਦੇ ਹਾਂ। ਤਾਂ ਇਹ ਸਾਡੇ ਕੋਲ ਫਸਟ ਲਾਅ ਆਫ ਐਕਸਪੋਨੈਂਟਸ, ਇਸ ਨੂੰ ਅਸੀਂ ਕਿਸ ਤਰ੍ਹਾਂ ਅਪਲਾਈ ਕਰਦੇ ਹਾਂ ਇਨ ਨੈਗੇਟਿਵ ਐਕਸਪੋਨੈਂਟਸ, ਉਹ ਅਸੀਂ ਹੁਣ ਵਿਦ ਦ ਹੈਲਪ ਆਫ ਇਗਜ਼ੈਂਪਲ ਸਿੱਖਾਂਗੇ। ਤਾਂ ਜੋ ਸਾਡੀ ਪਹਿਲੀ ਇਗਜ਼ੈਂਪਲ ਹੈ ਉਹ ਹੈ 5^-3 ਮਲਟੀਪਲਾਈਡ ਬਾਏ 5^-2। ਤਾਂ ਇੱਥੇ ਆਪਾਂ ਸਾਨੂੰ ਦਿਖਾਈ ਦੇ ਰਿਹਾ ਕਿ ਜੋ ਇੱਕ ਐਕਸਪੋਨੈਂਟ ਹੈ ਸਾਡਾ ਇੱਥੇ ਨੈਗੇਟਿਵ ਹੈ ਜਿਹੜਾ ਕਿ -3 ਹੈ। ਤਾਂ ਅਸੀਂ ਇਸਨੂੰ ਇੱਥੇ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈ, ਅਸੀਂ ਸੋਲਵ ਉਸੇ ਤਰ੍ਹਾਂ ਕਰਾਂਗੇ। ਬੇਸ ਸਾਨੂੰ ਦੋਨਾਂ ਦੇ ਦਿਖਾਈ ਦੇ ਰਹੇ ਹੈ, ਇਹਨਾਂ ਦੀਆਂ ਪਾਵਰਸ ਨੂੰ ਐਡ ਕਰ ਦੇਵਾਂਗੇ। ਪਾਵਰਸ ਨੂੰ ਐਡ ਕਰਨ ਤੋਂ ਬਾਅਦ ਸਾਨੂੰ ਦਿਖਾਈ ਦੇ ਰਿਹਾ -3+2। ਹੁਣ ਸਾਨੂੰ ਪਤਾ ਹੈ ਕਿ ਜਦੋਂ ਇੱਕ ਨੰਬਰ ਨੈਗੇਟਿਵ ਹੁੰਦਾ ਅਤੇ ਇੱਕ ਪੋਜ਼ੀਟਿਵ ਹੁੰਦਾ, ਅਸੀਂ ਉਸਨੂੰ ਸੋਲਵ ਕਰਦੇ ਹਾਂ ਤਾਂ ਸਾਡੇ ਕੋਲ ਆ ਜਾਏਗਾ 5^-1 ±-, 3×2 ਮਾਈਨਸ ਕਰਕੇ ਆ ਗਿਆ 1। ਅਤੇ ਇਸ ਤੋਂ ਬਾਅਦ ਜੋ ਇਸਦਾ ਸਾਈਨ ਹੋਏਗਾ ਉਹ ਹੈਗਾ ਨੈਗੇਟਿਵ 5^-1। ਇਸ ਨੂੰ ਸੋਲਵ ਕਰਨ ਦੇ ਲਈ ਅਸੀਂ ਫਰਦਰ ਪਹਿਲਾਂ ਵਾਲੀ ਹੀ ਮੈਥਡ ਅਡੋਪਟ ਕਰਾਂਗੇ। ਅਤੇ ਜੋ ਹੈ ਪਾਵਰ ਨੈਗੇਟਿਵ ਹੈ ਉਸਨੂੰ ਪੋਜ਼ੀਟਿਵ ਬਣਾਉਣ ਦੇ ਲਈ ਇਸਦਾ ਅਸੀਂ ਰੈਸੀਪ੍ਰੋਕਲ ਲੈ ਲਵਾਂਗੇ। ਇਹ ਬਣ ਜਾਏਗਾ ਸਾਡੇ ਕੋਲ 1/5^1। ਅਤੇ ਆਪਾਂ ਨੂੰ ਪਤਾ ਹੀ ਹੈ ਕਿ 5^1 ਦਾ ਮਤਲਬ ਕਿਆ ਹੁੰਦਾ, ਦੈਟ ਇਜ਼ 5। ਤਾਂ ਸਾਡਾ ਆਨਸਰ ਆ ਜਾਏਗਾ 1/5। ਤਾਂ ਇਹ ਸਾਡੀ ਸੀਗੀ ਫਸਟ ਇਗਜ਼ੈਂਪਲ। ਇਸ ਤੋਂ ਬਾਅਦ ਆਪਾਂ ਇਸ ਦੇ ਨਾਲ ਰਿਲੇਟਿਡ ਸੈਕਿੰਡ ਇਗਜ਼ੈਂਪਲ ਕਰਾਂਗੇ ਜਿਹਦੇ ਵਿੱਚ ਸਾਡੇ ਕੋਲ ਦੋਨੋਂ ਹੀ ਨੰਬਰਸ ਦੇ ਜੋ ਪਾਵਰਸ ਨੇ, ਠੀਕ ਹੈ, ਉਹ ਆਪਣੇ ਕੋਲ ਨੈਗੇਟਿਵ ਨੇ, ਮਤਲਬ ਦੋਨੋਂ ਹੀ ਨੈਗੇਟਿਵ ਐਕਸਪੋਨੈਂਟਸ ਨੇ ਜਿਹੜੇ ਕਿ ਤੁਹਾਨੂੰ ਇਸ ਕੁਐਸਚਨ 'ਚ ਦਿਖਾਈ ਦੇ ਰਹੇ ਨੇ। ਤਾਂ ਇਸ ਦੇ ਵਿੱਚ ਅਸੀਂ ਕਿਆ ਕਰਨਾ, ਬੇਸ ਸੇਮ ਹੈ, ਵਿਚਕਾਰ ਸਾਡੇ ਕੋਲ ਮਲਟੀਪਲਾਈ ਦਾ ਸਾਈਨ ਹੈ, ਅਸੀਂ ਇੱਕ ਵਾਰੀ ਬੇਸ ਲਿਖਾਂਗੇ, ਉਸ ਤੋਂ ਬਾਅਦ ਦੋਨੋਂ ਪਾਵਰਸ ਨੂੰ ਐਡ ਕਰ ਦੇਵਾਂਗੇ ਜੋ ਕਿ ਤੁਹਾਨੂੰ ਸਕਰੀਨ ਦੇ ਉੱਤੇ ਦਿਖਾਈ ਦੇ ਰਿਹਾ। ਇਸ ਤੋਂ ਬਾਅਦ ਸਾਨੂੰ ਪਤਾ ਹੈ ਕਿ ਜੇ ਇੱਕ ਨੰਬਰ ਦੇ ਦੋ ਨਿਸ਼ਾਨ ਹੋਣ ਤਾਂ ਪਹਿਲਾਂ ਅਸੀਂ ਉਸਨੂੰ ਇੱਕ ਸਾਈਨ ਦੇ ਵਿੱਚ ਕਨਵਰਟ ਕਰਦੇ ਹਾਂ, -2 ਲਿਖ ਦੇਵਾਂਗੇ। ਉਸ ਤੋਂ ਬਾਅਦ 3 ਦੇ 2 ਨਿਸ਼ਾਨ ਆ ਰਹੇ ਨੇ, ਪਲੱਸ ਅਤੇ ਨੈਗੇਟਿਵ। ਤਾਂ ਸਾਨੂੰ ਪਤਾ ਹੈ ਕਿ ਪਲੱਸ ਪੋਜ਼ਿਟਿਵ ਨੈਗੇਟਿਵ ਕਿਆ ਹੁੰਦਾ, ਨੈਗੇਟਿਵ। ਤਾਂ ਆਪਣੇ ਕੋਲ ਇੱਥੇ ਬਣ ਗਿਆ -3। ਹੁਣ ਉਸ ਤੋਂ ਬਾਅਦ ਆਪਾਂ ਨੇ ਸਿੱਖਿਆ ਹੋਇਆ ਕਿ -, ਇਜ਼ ਪਲੱਸ, ਮਤਲਬ ਨੈਗੇਟਿਵ ਨੈਗੇਟਿਵ ਨੂੰ ਜੇ ਅਸੀਂ ਸੋਲਵ ਕਰਦੇ ਹਾਂ ਦੈਨ ਆਪਣੇ ਕੋਲ ਪੋਜ਼ਿਟਿਵ ਆਏਗਾ, ਉਹਨਾਂ ਨੂੰ ਮਤਲਬ -2 ਅਤੇ -3 ਆਪਣੇ ਕੋਲ ਹੋ ਗਿਆ -5। ਇਸ ਤੋਂ ਬਾਅਦ ਇਸ ਨੂੰ ਫਿਰ ਤੁਹਾਨੂੰ ਸੋਲਵ ਕਰਨਾ ਆਉਂਦਾ ਕਿ ਇਹਦਾ ਨੈਗੇਟਿਵ ਪਾਵਰ ਨੂੰ ਕਨਵਰਟ ਕਰਦੇ ਹਾਂ ਤਾਂ ਸਾਡੇ ਕੋਲ ਕਿਆ ਬਣੇਗਾ, 1/3^5। ਅਤੇ ਇਸ ਨੂੰ ਉਸ ਤੋਂ ਬਾਅਦ ਅਸੀਂ 5 ਵਾਰੀ ਮਲਟੀਪਲਾਈ ਕਰਾਂਗੇ, ਦੈਨ ਵੀ ਵਿਲ ਗੈਟ ਦਾ ਆਨਸਰ 1/243। ਦੈਨ ਆਈ ਹੋਪ ਕਿ ਤੁਹਾਨੂੰ ਫਸਟ ਲਾਅ ਆਫ ਐਕਸਪੋਨੈਂਟਸ ਜੋ ਹੈ ਕਲੀਅਰ ਹੋ ਚੁੱਕਿਆ ਹੋਏਗਾ। ਅਤੇ ਇਹੀ ਇਸ ਤੋਂ ਬਾਅਦ ਆਪਾਂ ਨੈਗੇਟਿਵ ਐਕਸਪੋਨੈਂਟਸ ਦੇ ਨਾਲ ਰਿਲੇਟਿਡ ਜੋ ਹੈ ਉਹ ਸੈਕਿੰਡ ਲਾਅ ਆਫ ਐਕਸਪੋਨੈਂਟਸ ਪੜ੍ਹਾਂਗੇ। ਇਹ ਲਾਅ ਆਪਾਂ ਨੂੰ ਕਿਆ ਕਹਿੰਦਾ ਕਿ a^m ਡਿਵਾਈਡਿਡ ਬਾਈ a^n ਇਜ਼ ਇਕੁਅਲ ਟੂ a^m-n। ਇੱਥੇ ਸਾਡੇ ਕੋਲ ਬੇਸ ਸੇਮ ਹੈ, ਜੇ ਸਾਨੂੰ ਬੇਸ ਦਿਖਾਈ ਦੇ ਰਿਹਾ ਹੋਵੇ ਤਾਂ ਇੱਥੇ ਸਾਡੇ ਕੋਲ ਬੇਸ ਹੈ ਉਹ ਸੇਮ ਹੈ, ਦੈਟ ਇਜ਼ a। ਬਟ ਜੋ ਸਾਈਨ ਹੈ ਉਹ ਆਪਣੇ ਕੋਲ ਡਿਵਾਈਡ ਹੈ। ਦੈਨ ਆਪਾਂ ਨੇ ਇਸਨੂੰ ਕਿਸ ਤਰ੍ਹਾਂ ਲਿਖਣਾ ਹੈ ਕਿ ਜੋ ਬੇਸ ਹੈ ਉਸਨੂੰ ਇੱਕ ਵਾਰ ਲਿਖਾਂਗੇ ਅਤੇ ਜੋ ਪਾਵਰ ਹੈ ਉਸਨੂੰ ਅਸੀਂ ਪਲੱਸ ਕਰਨ ਦੀ ਬਜਾਏ ਇੱਥੇ ਮਾਈਨਸ ਕਰਾਂਗੇ, ਕਿਉਂਕਿ ਇੱਥੇ
जो है साइन डिवाइड द मतलब भाग द है। ठीक है, तो ये अपने को सैकेंड लॉ है एंड असी इसी लॉ की हेल्प नाल इस नाल रिलेटेड जो है वो कुछ एग्जाम्पल्स नू देखते हैं। पहली एग्जाम्पल सू दिखाई दे रही है 10^-5 डिवाइडेड बाय 10^2। हुण इत्थे साडे कोल बेस है दैट इज़ 10, बेस 10 आ रहा है तो साइन जो है वह डिवाइड द आ रहा है। असी क्या करांगे, बेस नू एक बार लिखांगे, बेस नू एक बार लिखन तो बाद साडे कोल जो इसकी पावर है वो क्या हो जाएगी माइनस, इत्थे अपने कोल -5 -2 दैट इज़ -7। हुण इस तो बाद असी इस नू सॉल्व करना तो साढ़े को आ जाएगा, जो उस नेगेटिव पावर नू असी नेगेटिव एक्सपोनेंट नू पॉजिटिव दे विच कन्वर्ट करना, दैन असी इसका रेसीप्रोकल ले लेंगे। रेसीप्रोकल लैन दे नाल साढ़े को जो इसका रिजल्ट तुहानू दिखाई दे रहा दैट इज़ 1/10^7। तो असी 10 नू 7 टाइम लिखांगे, मल्टीप्लाई करांगे, वी विल गैट द आंसर 1/1 crore। दैन ये अपने को हो गया इसका आंसर। तो इस नाल रिलेटेड जैसे सेकंड एग्जाम्पल देखिए उस दे विच साडे कोल दिखाई दे रहा है कि दोनों ही पावर्स जो ने वह नेगेटिव आ रही ने, तो इतने घबराने की जरूरत नहीं है। सानू पता है लॉ क्या है, वो अकॉर्डिंग क्या है, 3 नू असी एक बार लिखांगे उस तो बाद पावर्स ने उसनू असी माइनस कर देना, माइनस कर देना बहुत ईजी है। तो पहली पावर -4 है, दूजी पावर -2 है, दोनों माइनस करना। ठीक है जी, हुण अपने कोल 2 दे 2 साइन आ गए ने, तो उन्होंने असी एक साइन च कन्वर्ट करना -(-+). हुण उस तो बाद -4 दे विच जदों असी 2 ऐड करांगे वी विल गैट द आंसर 3^-2। हुण इह नैगेटिव एक्सपोनेंट है, फरदर इस नू असी पहलां पॉजिटिव च कन्वर्ट करांगे, उहदे लई असी क्या करांगे 1/ मतलब इसका रेसीप्रोकल लै लेंगे दैट इज़ 1/3^2। इसनों फरदर असी सॉल्व किया मतलब 2 टाइम मल्टीप्लाई किया साढ़े को आंसर आ जाएगा 1/9, ये साडा आंसर है। होपफुली तुहानू ये भी क्वेश्चन जो है वह ईजीली क्लीयर हो चुका होएगा। हुण असी इन्हां दोनों लॉज नू अप्लाई करके एक होर एग्जाम्पल्स नू सॉल्व करांगे। इहदे विच तुहानू दिखाई दे रहा है कि अपने को ब्रैकेट दे विच क्या दिता है 5^-4 मल्टीप्लाइड बाय 5^2 प्लस दैन ब्रैकेट क्लोज डिवाइडेड बाय 5^-3। ये देखो पहला असी इस ब्रैकेट नू सॉल्व करांगे, इस ब्रैकेट दे उत्ते साडा फस्ट लॉ लग रहा है कि बेस इज सेम एंड दोनों दे विचकार जो साइन है मल्टीप्लाई है। सो असी उही लॉ नू याद करदे हो क्या करांगे, बेस नू एक बार लिख के इस दे पावर्स नू ऐड कर देवांगे, तो साडे कोल आ जाएगा इस नू सॉल्व करके 5^-2। इनू असी डिवाइड करना 5^-3 नाल। इत्थे साडे कोल जो है एक्सपोनेंट्स दा सैकेंड लॉ जो असी पहला डिस्कस किया उस नू अप्लाई करांगे, तो जदों साडे कोल बेस सेम है पावर्स असी क्या कर देंगे माइनस कर देंगे, क्योंकि इन्हां दे विचकार जो है निशान आ रहा है और डिवाइड आ रहा है, इन्हां दोनों नू असी माइनस करांगे तो साढ़े कोल क्या आ जाएगा 5^-2 + 3। इनू फरदर जे असी सॉल्व करिए -2 + 3 दैट इज़ +1, तो 5^+1 ये साढ़े कोल क्या आ जाएगा 5। तो ये साडा इस तरह इसनों सॉल्व करन दा मैथड है। इस दे विच असी एक्सपोनेंट्स दे दोनों ही लॉज नू अप्लाई किया। होपफुली तुहानू ये दोनों ही लॉज बहुत अच्छी तरह समझ आ चुके होंगे, तो इस दे नाल ही आप कुछ अगली वीडियो बनावांगे जिस दे विच असी इस दे फरदर जो एक्सपोनेंट्स दे लॉज ने उन्होंने असी डिस्कस करांगे। टिल दैन प्रैक्टिस क्वेश्चन रिलेटिड टू दीज लॉज एंड स्टे सेफ, स्टे होम एंड थैंक यू सो मच।